जी सत श्री अकाल जी। धन्यवाद। हाँ जी सत श्री अकाल जी सारिਆਂ ਨੂੰ वैलकम बैक। नैक्सट वीडियो च पिछली वीडियो च तुसीं देखिया पर घर की रिपेयरिंग होंदे हुए तो उस दा ही अगला पार्ट आ बई। आप आ रहे हैं लखे वालों कुछ समान लेके मिस्त्री साहब तो करते हैं ये नवीं वीडियो की शुरुआत। आ जाओ फिर। साग भाई बहुत औखा काम करना है। बहुत वड्डी मेहनत है। सानू मेहनत कोई दिंदा नहीं गा इन्नी, ठीक है ना। मिस्त्री की कोई दिहाड़ी नहीं लदाउंदा गा। बहुत वड्डी मेहनत है भाई। ये तेरा डायलॉग भी पवावांगे।
ਗੁੱਡ ਮਾਰਨਿੰਗ। ਸੋ ਘਰ ਦਾ ਕੰਮ ਕੰਪਲੀਟ ਹੋ ਚੁੱਕਿਆ, ਲੱਗੇ ਹੋਏ ਇੱਧਰ ਸਾਫ ਸਫਾਈ ਤੇ। ਇੱਧਰੋਂ ਵੀ ਪੂਰਾ ਕਰਤਾ ਆਪਾਂ ਕੰਮ, ਇੱਧਰ ਕਰਤਾ ਇੱਟਾਂ ਚੱਲ ਲਿਆ ਕਿਹੜਾ ਇੱਧਰ ਕਰਤਾ ਸ਼ਿਫਟ। ਇੱਧਰ ਲੱਗ ਰਹੀ ਹੈ ਹਲੇ ਫਰਸ਼ ਦਿਖਾਉਂਦੇ, ਇੱਧਰ ਲਾਈ ਜਾਂਦੇ ਹਲੇ ਮਿਸਤਰੀ ਦਾ ਫਰਸ਼। ਇੱਧਰੋਂ ਨਵੇੜ ਕੇ ਬਾਕੀ ਸਾਰਾ ਓਕੇ ਹੋ ਗਿਆ ਇੱਧਰੋਂ। ਤੇ ਇਸੇ ਦੇ ਨਾਲ ਹੀ ਦੂਜਾ ਪਾਰਟ ਵੀ ਇੱਥੇ ਐਂਡ ਹੁੰਦਾ। ਤੇ ਜਿਹੜੀ ਘਰ ਦੀ ਆਪਾਂ ਰਿਪੇਅਰਿੰਗ ਦੀ ਵੀਡੀਓ ਸੀ ਉੱਥੇ ਮੁੱਕਦੀ ਆ। ਤੇ ਰੱਬ ਨੇ ਸੋਹਣਾ ਟਾਈਮ ਲਿਆਂਦਾ, ਰੱਬ ਸਾਰਿਆਂ ਤੇ ਲਿਆਵੇ ਅੱਜ ਦਾ ਟਾਈਮ। ਗੱਲਬਾਤ ਪੂਰੀ ਹੋ ਗਈ ਆਪਣੀ ਤਾਂ ਇੱਧਰ। ਬਾਕੀ ਰੱਬ ਰੱਖਾ। ਚੈਨਲ ਤੇ ਬਈ ਨਵੇਂ ਆ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਸ ਇਸੇ ਤਰ੍ਹਾਂ ਥੈਂਕ ਯੂ।